ओहो, तड़के तड़के किधर फोन आ गया। हेलो, सत श्री अकाल अमरो भैन जी, मैं गुरदयाल बोल रहा है मलेशिया तो। सत श्री अकाल वीरे, सत श्री अकाल, की हाल चाल है? कोई चंगा मुंडा लंबो लै, बाहरलियां कुड़ियां वास्ते मुंडा लंबना कोई औखा है? कहे जी गल करती वीरे तू? गल मेरी नहीं, निम्मी दी पसंद दी है भैन जी। तू आए कर फिर, निम्मी नू लेके इत्थे आ जा, आपा रल के मुंडा देख लांगे। जड़ा निम्मी नू पसंद आऊ ओदे नाल व्याह कर देंगे। यही तां दुख है भैन जी, क्योंकि मेरी सेहत फ्लाइट च बैठण दी इजाजत नहीं दिंदी, इसे करके ये जिम्मेदारी मैं तुहानू सौंप रहा है। सियाणे कहिंदे ऐ कि मासी मां दा दूजा रूप हुंदी है। सो कोई चंगा जिहा मुंडा लभ के निम्मी दा व्याह करवा दिओ। खर्ची दी कोई फिक्र ना करना। मैं भेज दियांगा। ले, तू चिंता ही ना कर वीर, मैं निम्मी वास्ते आप मुंडा पालूंगी टाप दा। आ जड़ी तू पैसे दी गल कीती है ना, फुल्ले दिल नाल भेज दे फिर। ठीक है। अच्छा भैन जी, मैं फोन बंद करदा। सत श्री अकाल। सत श्री अकाल। बाहरले बंक का कार्ड आ गया, हुण मशीन चो रुपये नहीं डालर निकल गए। डालर करता ना उही कारा, तैनू सौ बारी क्या भी रंगदार लीड़े नाल चुट्टे लीड़े ना पाया कर, ना पाया कर, पर तेरे खाने च नहीं कोई गल जांदी। कन्न खोल के ते दिमाग खोल के सुन ले, जे दोबारा गलती कीती ना तो बाहरला दरवाजा दिखा दूंगी। आप ते मर के उत्ते चली गई राम नाल, इहनू छड्ड गई मेरा खून पीन लई। आखे मेरा पुत बड़ा करमा वाला है, इहदे करमा दा तां नहीं मैनू पता, मेरे कर्म फुट गए। एक न्याणा दा दे नहीं सकिया। मैं पिंड जा रही हां, रंग काट पा के ना ये कपड़े दोबारा धो दी। किड्डा ढीठा है, मेरी गल ही नहीं बोलदा तू। आ तेरे कन्ना च मैल पई हुई है, इनू तेल पा के कढ़ा लै, जे मटा ना होवे तां। देखिया मां दा चंद पान। मेरे कन्न तां जमा ही साफ है, तेरे दिल च मैल भरी हुई है ओनू साफ कर लै। ਕਿਵੇਂ ਡਾਰ ਦੀ ਡਾਰ ਰੋਜ਼ ਮੇਰੇ ਬਾਰ ਮੂਹਰੇ ਆ ਕੇ ਖੜ ਜਾਂਦੀ ਹੈ ਬੇ, ਮੈਂ ਅੰਦਰ ਰਿਛ ਬਣੇ ਹੋਏ ਆ। ਸਰਪੰਚ ਨਾਲ ਗੱਲ ਕਰਦੀ ਹਾਂ, ਮੈਨੂੰ ਲੱਗਦਾ ਉਹ ਪੱਠੇ ਤੇ ਹੋਊਗਾ। ਤਾਈ ਅਲੇ ਪ੍ਰਸ਼ਾਦ, ਜਿਹੜੇ ਕੰਮ ਚੱਲੀਆਂ ਬਣ ਜਾਓ ਤੇਰਾ। ਤੂੰ ਦਬਾ ਹੋ ਜਾ ਇੱਥੋਂ, ਤੇਰੀ ਸ਼ਕਲ ਦੇਖ ਲਈ ਹੁਣ ਬਣ ਗਏ ਮੇਰੇ ਕੰਮ। ਬਈ ਇੱਥੋਂ ਚਾਹੇ ਖਾਣੇ ਦਾ ਨਾ ਹੋਵੇ ਤਾਂ, ਅੱਗੇ ਮੈਂ ਪੱਠੇ ਤੋਂ ਪੱਕ ਕੇ ਆਈ ਹਾਂ, ਇਹ ਕਰੂਗਾ ਮੇਰੇ ਕੰਮ। ਮੇਰੇ ਕੰਮ ਤਾਂ ਆਪੇ ਹੀ ਹੋ ਜਾਣਗੇ, ਮੈਨੂੰ ਹੀ ਕਰਨੇ ਪੈਣਗੇ। ਪ੍ਰਸ਼ਾਦ ਨੂੰ ਨਾ ਨਹੀਂ ਕਰੀ ਦੀ ਤਾਈ, ਮੈਂ ਤੂੰ ਭੱਗ ਜਾ ਇੱਥੋਂ। ਧੰਨ ਹੈ ਤਾਇਆ ਜਿਹੜਾ ਇਹਦੇ ਨਾਲ ਕੱਟੀ ਜਾਂਦਾ, ਸਮਤ ਬਖਸ਼ੀ ਮੇਰੇ ਮਾਲਕਾ। ਸਾਰੇ ਥਾਂ ਭੱਜ, ਪੱਠੇ ਤੇ ਵੀ ਹੈ ਨਹੀਂ, ਪਤਾ ਨਹੀਂ ਕਿੱਥੇ ਉੱਜੜਿਆ ਹੋਇਆ। ਇੱਕ ਆ ਜੈ ਖਾਣਾ ਅਰਜਨ ਮੱਥੇ ਲੱਗ ਗਿਆ, ਖਨੀ ਕੰਮ ਹੋਊਗਾ ਕਿ ਨਹੀਂ। ਬੈ ਸਰਪੰਚਾ ਘਰ ਹੀ ਹੈ? ਨਹੀਂ ਬਾਹਰ ਆ, ਤੂੰ ਕੰਮ ਦੱਸ ਤਾਈ। ਰਿਸ਼ਤਾ ਲੈ ਕੇ ਆਈ ਆ। ਰਿਸ਼ਤਾ ਮੇਰੇ ਵਾਸਤੇ? ਉਹ ਮਦਨ, ਤਾਈ ਵਾਸਤੇ ਦੁੱਧ ਦਾ ਗਲਾਸ ਲੈ ਕੇ ਆ। ਲਿਆ ਜੀ। ਮੇਰੀ ਗੱਲ ਤੇ ਗੌਰ ਕਰੀ ਸਰਪੰਚਾ, ਮੁੰਡਾ ਤੇਰਾ ਡਾਲਰਾਂ 'ਚ ਖੇਡੂ ਭਾਈ, ਬਾਹਲਾ ਹੀ ਪੈਸਾ ਉਹਨਾਂ ਕੋਲੇ, ਕੁੜੀ ਦੁੱਧ ਚਿੱਟੀ ਨਿਰੀ ਪਰੀ ਵਰਗੀ ਹੈ। ਉਹ ਇਹਨੂੰ ਦੁੱਧ ਕਿਹਾ ਸੀ, ਇਹ ਪਾਣੀ ਲਿਆ। ਮਹਿੰਗੀਆਂ ਮਹਿੰਗੀਆਂ ਕਾਰਾਂ ਨੇ ਉਹਨਾਂ ਕੋਲੇ, ਤੇ ਕਰੋੜਾਂ 'ਚ ਖੇਡੂਗਾ ਮੁੰਡਾ ਤੁਹਾਡਾ। ਦੁੱਧ ਲੈ ਕੇ ਆਓ ਯਾਰ। ਨਾ ਤੁਸੀਂ ਕਿਹੜੀਆਂ ਸੋਚੇ 'ਚ ਪੈ ਗਏ, ਮੈਂ ਐਡਾ ਵੱਡਾ ਰਿਸ਼ਤਾ ਲੈ ਕੇ ਆਈ ਹਾਂ ਮੁੰਡੇ ਵਾਸਤੇ। ਓ ਲਾ, ਜੀਤ ਵੀ ਆ ਗਿਆ। ਆ ਜਾ ਪੁੱਤ, ਆ ਜਾ।
काम करके आया मेरा पुत्त। पैरी पहना ताई। जिंदा रह जवानियां माने। तेरे रिश्ते की गल हो रही है। अच्छा। बाहर ली पक्की कुड़ी दा रिश्ता लेके आई है मैं तेरे वास्ते। आया कि मैं ताई। पहला वड्डे दा कर वसू, फिर छोटे दी वारी आऊ। बकवास ना करो ए। पहली तां सांभी ना गई। ओनू नहीं पजण दिंदा बापू। ओनू मैं सांभ लू। मेरी जुबान ना खला। मैनू पता हो तेरे क्यों नहीं वसी। मैस भी उत्थे खड़दी है जिथे कीला तकड़ा होवे। बेवकूफ। भाभी। हाँ? आपां इह रिश्ते दी गल गाहां तोर लईए। पहला ऐ दस भी मैं मुंदियां किन्नियां भारी करावां। एक तेरी एक भाई शमशेर दी। शेरे ने छड़ तू। मैनू तू डूढ़ तोड़ दी छां पा दे। ते 20 लाख रुपया नकद। लीड़ा कपड़ा थोड़ी मर्जी दा। हाँ सच भाई आपदे भरा नूं पग जरूर ला दे। ਉਹ ਖੁਸ਼ ਹੋ ਜੂਗਾ। ਲੈ ਵੀ ਜੀਤ ਪੁੱਤ ਤੇਰੇ ਦਿਨ ਫਿਰ ਗਏ ਹੁਣ। ਆਹ ਬੋਧੇ ਜਿਹਾ ਸੂਤ ਕਰ ਲੈ। ਬਾਹਰਲੀ ਕੁੜੀ ਨੇ ਦੇਖਣ ਆਉਣਾ ਹੈ। ਠੀਕ ਤਾਂ ਹੈ ਤਾਈ। ਆਪਾਂ ਹੁਣ ਆਈਲੈਟਸ ਵਾਲੀ ਕੁੜੀ ਦਾ ਕੀ ਕਰਾਂਗੇ? ਤੂੰ ਚਿੰਤਾ ਨਾ ਕਰ, ਮੈਂ ਆਪੇ ਸਾਂਭ ਲੂੰਗੀ। ਨਾ ਸਰਪੰਚ ਸਾਹਿਬ ਫਿਰ ਗੱਲ ਗਾਹਾਂ ਤੋਰੀਏ। ਕੁੜੇ ਬਲਬੀਰ ਕੁਰੇ ਤੂੰ ਕਿ ਚੁੱਪ ਬੈਠੀ ਹੈ? ਤੂੰ ਵੀ ਕੁਛ ਬੋਲਨਾ। ਮੈਂ ਕੀ ਬੋਲਣਾ? ਕਰਨਾ ਕਰਾਉਣਾ ਤਾਂ ਸਾਰਾ ਕੁਛ ਇਹਨਾਂ ਨੇ ਹੈ। ਇਹਨੇ ਇਕੱਲੇ ਨੇ ਕੀ ਕਰਨਾ? ਮੁੰਡਾ ਬਾਹਰ ਜਾਊਗਾ ਟੌਰ ਤਾਂ ਤੁਹਾਡੀ ਦੋਹਾਂ ਦੀ ਬਣੂਗੀ ਨਾ। ਕਿਉਂ ਸਰਪੰਚ ਸਾਹਿਬ? ਭਾਬੀ ਤੂੰ ਸਾਡੀਆਂ ਮਾਵਾਂ ਵਰਗੀ ਹੈ। ਅੱਜ ਤੱਕ ਤੇਰੀ ਕੋਈ ਗੱਲ ਟਾਲੀ ਹੈ? ਸਾਡੇ ਵੱਲੋਂ ਹਾਂ ਹੀ ਹੈ। ਚੰਗਾ ਭਾਈ, ਵਧਾਈ ਤੈਨੂੰ, ਵਧਾਈ ਬਲਬੀਰ ਕੁਰੇ ਤੈਨੂੰ। ਚੰਗਾ ਮੈਂ ਚੱਲਦੀ ਹਾਂ, ਸਤਿ ਸ਼੍ਰੀ ਅਕਾਲ। ਚੰਗਾ ਭਾਬੀ। ਮੁੰਡੇ ਦੇ ਵੱਡੇ ਭਰਾ ਨੂੰ ਵੀ ਵਧਾਈਆਂ। ਤਾਈ ਦੁੱਧ ਫਿਰ ਐ ਕਰੀ, ਦੁੱਧ ਦਾ ਡੋਲੂ ਮੇਰੇ ਘਰੇ ਪਹੁੰਚਾ ਦੀ। हेलो मासड़ जी। पुत्त मैं मासी बोल दी हां। आ मासड़ तेरा फोन घरे भूल गया। तू आए कर गड्डी लेके घरे ही आ जा। जी मासी जी। श्याम मासड़ जी भी आ गए। सत श्री अकाल मासड़ जी। सत श्री अकाल। सत श्री अकाल। आ गया गदौरी करके? ਜਹਾਜ਼ ਦੇਖਣ ਦੇ ਚਾਅ ਚ ਇਸ਼ੂ ਕਰਕੇ ਨਿਕਲ ਗਿਆ। ਆ ਫੋਨ ਆਪਦੀ ਮਾਂ ਵਾਸਤੇ ਰੱਖ ਕੇ ਗਿਆ ਸੀ। ਬੋਲਦਾ ਕਿਉਂ ਨਹੀਂ? ਸੱਪ ਸੁੰਘ ਗਿਆ ਤੈਨੂੰ? ਫੂਫ ਕੀ ਕਰੀ ਜਾਂਦਾ? ਆ ਕੁੜੀਆਂ ਬੈਠੀਆਂ ਨੇ, ਨਹੀਂ ਤਾਂ ਤੇਰੀ ਸਾਰੀ ਫੂ ਕੱਢ ਦੇਣੀ ਸੀ ਮੈਂ। ਹੁਣ ਖੰਘੀ ਕੀ ਜਾਂਦਾ? ਖਾਉ ਖਾਉ ਖਾਉ। ਜਾ ਦਵਾਈ ਲੈ ਲੈ ਜਾ ਕੇ। ਇੱਥੇ ਰੱਖ ਦੇ ਆ ਉੱਪਰ ਵਾਲਾ ਚਵਾਰਾ। ਕਮਰਾ ਨਾ ਤੁਹਾਡੇ ਵਾਸਤੇ ਹੈ। ਤੁਸੀਂ ਹੁਣ ਜਾ ਕੇ ਨਾ ਆਰਾਮ ਕਰ ਲਓ। ਸਵੇਰੇ ਉੱਠ ਕੇ ਨਾ ਆਪਾਂ ਸਰਪੰਚਾਂ ਦੇ ਜਾਣਾ। ਜਿਹੜੇ ਮੁੰਡੇ ਦੀ ਆਪਾਂ ਫੋਟੋ ਭੇਜੀ ਸੀ ਤੁਹਾਨੂੰ, ਉਹਨਾਂ ਦੇ ਘਰੇ ਜਾਣਾ ਆਪਾਂ। ਜੀ ਮਾਸੀ। ਵਾਹ ਭਾਬੀ, ਤੇਰੀ ਭਾਂਜੀ ਤਾਂ ਬਾਹਲੀ ਸੋਹਣੀ ਹੈ। ਮਾਸੀ ਤੇ ਜੋ ਗਈ ਆ। ਪਿਤਾ ਜੀ ਚਾਹ ਪੀਓਗੇ? ਮੇਰੀ ਚਾਹ ਮੇਰੇ ਕਮਰੇ 'ਚ ਫੜਾ ਦੀ। ਮੈਂ ਨਹੀਂ ਨਾ ਤੁਹਾਡੇ ਕਮਰੇ 'ਚ। ਜਨਾਨੀ ਤੁਹਾਡੀ ਭੱਜੀ ਆ, ਤੂੰ ਤਾਂ ਅੱਗੇ ਭੂਤਰਿਆ ਫਿਰਦਾ। ਓਏ ਗੱਲ ਮੇਰੇ ਪਿਓ ਨੂੰ ਵੀ ਸਮਝਾ। ਲਓ ਭਾਈ, ਤੁਸੀਂ ਇੱਕ ਦੂਜੇ ਨੂੰ ਪਸੰਦ ਹੋ? ਹਾਂਜੀ ਹਾਂਜੀ, ਪਸੰਦ ਹੈ ਜੀ। ਜੀ ਮਾਸੀ ਜੀ। ਵਧਾਈਆਂ ਹੋ ਗਈਆਂ। ਵਧਾਈਆਂ, ਬਹੁਤ ਬਹੁਤ ਵਧਾਈਆਂ। ਓਏ ਆ ਵੀ ਬੱਗਿਆ ਸ਼ੇਰਾ, ਆ ਜਾ, ਬੜੇ ਮੌਕੇ ਤੇ ਆਇਆ। ਸਤਿ ਸ਼੍ਰੀ ਅਕਾਲ ਬੱਲਿਆ। ਸਤਿ ਸ਼੍ਰੀ ਅਕਾਲ। ਲੈ ਵੀ ਪਹਿਲਾਂ ਤੂੰ ਮੂੰਹ ਮਿੱਠਾ ਕਰ। ਇਹ ਕਹਦਾ ਜੀ? ਇਹ ਆਪਣੇ ਜੀਤ ਦਾ ਰਿਸ਼ਤਾ ਪੱਕਾ ਕਰਤਾ। ਫਿਰ ਤਾਂ ਦੋ ਬਣਦੇ ਨੇ ਜੀ। ਇਹ ਆ ਜੀ ਅਰਜਨ। ਸਾਡੇ ਪਿੰਡ ਦਾ ਦਿਲ, ਮੇਰਾ ਮਤਲਬ ਹਾਰਟ। ਜਿਵੇਂ ਹਾਰਟ ਤੋਂ ਬਿਨਾਂ ਸਰੀਰ ਕਿਸੇ ਕੰਮ ਦਾ ਨਹੀਂ ਨਾ ਹੁੰਦਾ, ਉਵੇਂ ਸਾਡੇ ਪਿੰਡ ਦੇ ਵੀ ਕੰਮ ਇਹਦੇ ਬਿਨਾਂ ਅਧੂਰੇ ਨੇ। ਤੁਹਾਡੇ ਵਿਆਹ ਦੀਆਂ ਤਿਆਰੀਆਂ ਵੀ ਇਸੇ ਨਹੀਂ ਕਰਨੀਆਂ ਨੇ। ਸਰਪੰਚ ਸਾਹਿਬ, ਦੋ ਮਿੰਟ ਗੱਲ ਸੁਣੋਗੇ ਜੀ? ਹਾਂ ਹਾਂ। ਕੱਲ੍ਹ ਦੀ ਤਿਆਰੀ ਹੋ ਗਈ? ਬਿਲਕੁਲ ਹੋ ਗਈ ਜੀ, ਉਹੀ ਕਰਕੇ ਆ ਰਿਹਾ। 5 ਲੱਖ ਦਾ ਸਪੋਂਸਰ ਓਕੇ ਹੋ ਗਿਆ। ਅਤੇ ਟੀਮਾਂ? ਉਹ ਸਵੇਰੇ ਹੋ ਜੁੜੀ ਲੇ। 2.5 ਲੱਖ ਆਪਾਂ ਨੂੰ ਬਚਣਾ ਚਾਹੀਦਾ। ਬਿਲਕੁਲ ਬਚੂਗਾ ਜੀ,
ਤੁਸੀਂ ਬਸ ਸਪਾਂਸਰ ਦਾ ਖਿਆਲ ਰੱਖਿਓ ਬਾਕੀ ਮੇਰੇ ਤੇ ਛੱਡ ਦਿਓ ਉਹ ਮੈਂ ਰੱਖ ਲਓ ਅੱਛਾ ਕੱਲ ਨੂੰ ਦੇਖ ਲਈ ਫਿਰ ਸਾਰਾ ਕੁਝ ਹਾਂਜੀ ਹਾਂਜੀ ਲੈ ਵੀ ਕੱਲ ਨੂੰ ਤਾਂ ਹੋਊਗੀ ਆਪਣੇ ਪਿੰਡ ਕਬੱਡੀ ਤੇ ਆਪਾਂ ਰਿੰਗ ਸੈਰੇਮਨੀ ਕਰਾਂਗੇ ਪਰਸੋਂ ਨੂੰ ਆ ਕੀਤੀ ਹੈ ਨਾ ਸਵਾਦ ਵਾਲੀ ਗੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਹੀਦ ਭਗਤ ਸਿੰਘ ਸਲਾਨਾ ਕਬੱਡੀ ਟੂਰਨਾਮੈਂਟ ਪਿੰਡ ਅਨੰਦਪੁਰ ਕਲਾਉਡ ਦੀ ਧਰਤੀ ਸਲਾਉ ਜੀ ਕਬੱਡੀ ਦਾ ਟੂਰਨਾਮੈਂਟ ਸ਼ੁਰੂ ਹੋਣ ਲੱਗਿਆ ਤੇ ਸਾਡੇ ਮੁੱਖ ਮਹਿਮਾਨ ਸਰਦਾਰ ਬਲਕਾਰ ਸਿੰਘ ਜੀ ਟਵਾਣਾ ਸਰਪੰਚ ਸਾਹਿਬ ਆਪਣੇ ਸਮੁੱਚੇ ਪਰਿਵਾਰ ਤੂੰ ਪਹਿਲਾਂ ਕਦੇ ਦੇਖੀ ਕਬੱਡੀ ਨਾ ਆ ਗਏ ਹਾਂ ਕਿਆ ਦਵਾਈ ਡਫਲਾ ਕਿਉਂ ਖੋਂ ਖੋਂ ਕਰੀ ਜਾਂਦੇ ਮੇਰੇ ਕੰਨਾਂ 'ਚ ਸਾਉਣ ਵੀ ਨਹੀਂ ਦਿੰਦਾ ਪੈਰੀ ਪਹਿਲਾਂ ਤਾਈ ਜਿਉਂਦਾ ਰਹਿ ਪੁੱਤ ਜਿਉਂਦਾ ਰਹਿ ਬੇ ਬੋਲਿਆ ਗੱਲ ਸੁਣ ਮੁੰਡੇ ਵਾਸਤੇ ਚਾਹ ਦਾ ਕੱਪ ਬਣਾ ਕੇ ਲਿਆ ਚਾਹ ਨਾ ਨਾ ਤਾਈ ਚਾਹ ਨਹੀਂ ਪੀਣੀ ਮੈਂ ਤਾਂ ਸ਼ਹਿਰ ਚੱਲਿਆ ਸੀ ਅੱਛਾ ਮੈਂ ਸੋਚਿਆ ਪੁੱਛ ਲਾਂ ਕੋਈ ਕੰਮ ਤਾਂ ਨਹੀਂ ਮੰਗਾਉਣਾ ਤਾਂ ਨਹੀਂ ਕੁਛ ਨਿੰਮੀ ਤੂੰ ਜਾਇਆ ਪੁੱਤ ਸ਼ਹਿਰ ਨਹੀਂ ਮਾਸੀ ਮੈਂ ਤਾਂ ਨਹੀਂ ਹਾਂ ਰੈਨੀ ਨੇ ਜਾਣਾ ਸੀ ਕਿਉਂ ਰੈਨੀ ਤੂੰ ਕਹਿੰਦੀ ਸੀ ਨਾ ਕਿ ਸਿਟੀ ਦੇਖਣੀ ਹੈ ਹਾਂ ਹਾਂ ਮੈਂ ਕਦੇ ਇੱਥੋਂ ਦੀ ਸਿਟੀ ਨਹੀਂ ਦੇਖੀ ਹੈ ਤੁਸੀਂ ਕਹੋ ਤੇ ਮੈਂ ਤੁਹਾਡੇ ਨਾਲ ਚੱਲਾਂ ਓਹੋ ਤੁਸੀਂ ਦੋਨੋਂ ਹੀ ਜਾਇਆ ਹੋ ਹਾਂ ਹਾਂ ਆ ਸਾਰਾ ਦਿਨ ਫੋਨ 'ਚ ਪਤਾ ਨਹੀਂ ਕੀ ਕਰਦੀ ਰਹਿੰਦੀ ਹੋ ਮਾਸੀ ਅੱਜ ਇਹਨਾਂ ਨੂੰ ਜਾਣ ਦਿਓ ਅਸੀਂ ਇਕੱਠੇ ਫਿਰ ਕਦੇ ਚਲੇ ਜਾਵਾਂਗੇ ਚੰਗਾ ਆਪਾਂ ਨਾ ਸਰਪੰਚ ਜੀ ਨਾਲ ਬਰੀ ਲੈਣ ਜਾਵਾਂਗੇ ਠੀਕ ਹੈ ਅੱਜ ਤੁਸੀਂ ਦੋਨੋਂ ਜਾਇਆ ਠੀਕ ਹੈ ਤਾਈ ਆਹੋ ਚਲੋ ਜੀ ਮੈਂ ਕਹੀ ਚੱਲਦੇ ਤੁਸੀਂ ਵੀ ਰੌਣਕ ਮੇਲਾ ਦੇਖ ਲੈਂਦੇ ਫਿਰ ਕਦੇ ਚੰਗਾ ਬਾਏ ਬਾਏ ਤੂੰ ਤੇ ਜਿੱਦੇ ਮੈਂ ਨਾ ਬਹੁਤ ਮਾੜਾ ਕੀਤਾ ਹੌਲੀ ਬੋਲ ਮੈਂ ਤੇਰੇ ਵਾਸਤੇ ਹੋਰ ਮੁੰਡਾ ਲੱਭ ਦਊਂਗੀ ਨਾ ਮੁੰਡਾ ਮੈਂ ਆਪੇ ਲੱਭ ਲੂੰ ਬਸ ਤੂੰ ਮੇਰੇ ਪੈਸੇ ਵਾਪਸ ਕਰ ਦੇ ਗੁੱਸਾ ਛੱਡ ਕੁੜੀਏ ਦੇਖ ਤੇਰੇ ਘਰ 'ਚ ਕੌਣ ਹੈ ਤੂੰ ਤੇ ਤੇਰੀ ਬੁੱਢੀ ਮਾਂ ਜੱਟੇ ਦਾ ਕੀ ਹੈ ਕਿਹਨੂੰ ਖਾਲ ਵੀ ਸਿੱਟ ਲੈਣ ਉਹ ਤੂੰ ਵੀ ਹੋ ਸਕਦੀ ਹੈ ਤੇ ਤੇਰੀ ਮਾਂ ਵੀ ਹੋ ਸਕਦੀ ਹੈ ਬਾਕੀ ਤੂੰ ਆਪ ਸਿਆਣੀ ਹੈ ਸ਼ੀਸ਼ਾ ਟੁੱਟ ਗਿਆ ਤੇ ਕੁੜੀਓ ਕੀ ਟੁੱਟ ਗਿਆ ਤੁਹਾਡਾ ਕਿਉਂ ਹੇੜ ਹੇੜ ਕਰੀ ਜਾਂਦੀ ਹੋ ਕੁਛ ਨਹੀਂ ਹੋਇਆ ਮਾਸੀ ਜੀ ਨਾ ਫੇ ਦੰਦ ਕਾਤੇ ਕੱਢੇ ਆ ਅੱਜ ਕੱਲ ਦੀਆਂ ਕੁੜੀਆਂ ਨਾ ਬਸ ਪੁੱਛੋ ਹੀ ਨਾ ਲੈ ਜੀਤ ਪੁੱਤ ਆ ਗਿਆ ਪੈਰੀ ਪੈਣਾ ਜੀ ਕੀ ਹਾਲ ਹੈ ਪੁੱਤ ਸਭ ਵਧੀਆ ਜੀ ਕਿਵੇਂ ਆਇਆ ਮੈਂ ਤਾਂ ਜੀ ਨਿੰਮੀ ਨੂੰ ਮਿਲਣ ਆਇਆ ਸੀ ਅੱਛਾ ਚੰਗਾ ਤੁਸੀਂ ਮਿਲ ਲਓ ਹਾਂਜੀ ਮੈਂ ਗੁਰਦੁਆਰੇ ਦੁੱਧ ਆਵਾਂ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀਜਾ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਹਾਂਜੀ ਦੱਸੋ ਜੀ ਕੱਲਿਆਂ ਗੱਲ ਕਰਨੀ ਸੀ ਵਿਆਹ ਤੋਂ ਪਹਿਲਾਂ ਹੀ ਜੀ ਮੈਨੂੰ ਗਲਤ ਨਾ ਸਮਝਿਓ ਬਹੁਤ ਜ਼ਰੂਰੀ ਗੱਲ ਹੈ ਗੱਲ ਸੁਣੋ ਜੀ ਗੁੱਸਾ ਨਾ ਕਰਿਓ ਜੀ ਆ ਜਿਹੜੀ ਤੁਹਾਡੀ ਸਹੇਲੀ ਹੈ ਨਾ ਇਹ ਤੁਹਾਡਾ ਘਰ ਪੱਟੂਗੀ ਵਾਟ ਹਾਂਜੀ ਇਹ ਤਾਂ ਮੈਂ ਹੀ ਹਾਂ ਜਿਹੜਾ ਤਿਲਕਣੋਂ ਬਚ ਗਿਆ ਨਹੀਂ ਇਹਨਾਂ ਤਾਂ ਕੋਈ ਕਸਰ ਹੀ ਨਹੀਂ ਛੱਡੀ ਸੀ ਇੱਕ ਵਾਰ ਤਾਂ ਮੇਰਾ ਵੀ ਮਨ ਡੋਲ ਗਿਆ ਸੀ ਫਿਰ ਮੇਰੇ ਜ਼ਮੀਰ ਨੇ ਮੈਨੂੰ ਝੰਝੋੜਿਆ ਫਿਰ ਜਾ ਕੇ ਮੈਨੂੰ ਐਸਾ ਚਾਨਣਾ ਹੋਇਆ ਕਿ ਮੇਰੇ ਦਿਲ ਨੇ ਮੈਨੂੰ ਗਾਲਾਂ ਕੱਢੀਆਂ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਾ ਤੈਨੂੰ ਇੰਨੇ ਚੰਗੇ ਘਰ ਦਾ ਰਿਸ਼ਤਾ ਆ ਜੇ ਇੱਥੇ ਕੋਈ ਗੜਬੜ ਕੀਤੀ ਨਾ ਤਾਂ ਵੀਜ਼ੇ ਦਾ ਠੱਪਾ ਤਾਂ ਦੂਰ ਦੀ ਗੱਲ ਮੈਂ ਤੇਰਾ ਰਾਸ਼ਨ ਕਾਰਡ ਚੋਂ ਨਾ ਕੱਟ ਦੂੰ ਫਿਰ ਜਾ ਕੇ ਮੈਨੂੰ ਸਮਝ ਆਈ ਕਿ ਜੀਤ ਇਹ ਤੂੰ ਕੀ ਕਰ ਰਿਹਾ ਡੈਣ ਵੀ ਸੱਤ ਘਰ ਛੱਡ ਦਿੰਦੀ ਹੈ ਇਹ ਤਾਂ ਉਸ ਤੋਂ ਵੀ ਉੱਪਰ ਹੈ ਬਸ ਮੈਂ ਤਾਂ ਜੀ ਹੁਣ ਫੈਸਲਾ ਕਰ ਲਿਆ ਕਿ ਮੈਂ ਖੱਚਰ ਵਾਂਗ ਤੁਹਾਨੂੰ ਹੀ ਦੇਖਦਾ ਰਹਾਂਗਾ ਇਹ ਗੱਲ ਕਰਕੇ ਨਾ ਮੈਂ ਆਪਣੇ ਦਿਲ ਦਾ ਭਾਰ ਹਲਕਾ ਕਰ ਲਿਆ ਮੈਂ ਚੱਲਦਾ ਜੀ ਹੁਣ ਵਿਆਹ ਦੀਆਂ ਤਿਆਰੀਆਂ ਵੀ ਕਰਨੀਆਂ ਨੇ ਨਾ ਜੀ ਤੁਸੀਂ ਨਾ ਬਚ ਕੇ ਰਹੋ ਇਸ ਡੈਣ ਤੋਂ ਚੰਗਾ ਜੀ ਬਾਏ ਬਾਏ ਜੀਜਾ ਜੀ ਵੱਡੀ ਆਈ ਜੀਜੇ ਦੀ ਜ਼ਿਆਦਾ ਚਤਰ ਬਣਦੀ ਸੀ